लिखी हुई कविता चीख पेश करन जा रही हाँ। ए जो सुन रहे हो एक चीख फिजा चलहती, ए चीख मेरी है मेरे प्यारे पापा, हाँ ए चीख मेरी है मेरे प्यारे पापा। मैनु शब्दां दा जे इल नहीं पापा, ते मेरी चीख शब्दां ते अर्थां दे जंजाल तो मुक्त है। चीख चीख हुंदी है अपनी अर्थां समेत, चीख पावना वधिकार छुट्टन दी पहली कड़ी है। मेरी चीख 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 के कह रही है तुहानो, मैनु बचा लो मेरे पापा। अज पहली बार तकिया है तुहाडा चेहरा, उदासी मायूसी ते नमोशी दा संगम, तुसी तां मैनू इंज वी प्यारे लगदे हो पापा। 21वीं सदी दे चेहरे ते लटक रहे प्रश्न चिंदे, एन हेठा करके कदमां च रखे विज्ञान दे चमत्कार दा ही सी शायद, कि आपां इक दूसरे दे रूबरू होए। अल्ट्रासाउंड स्कैन मशीन दी स्क्रीन ते फैसा ਤੁਹਾਡੇ ਵੱਲ ਤੱਕਦੀ ਹੋਈ ਆਸ ਭਰੀਆਂ ਨਜ਼ਰਾਂ ਨਾਲ, ਤੁਸੀਂ ਮੇਰੇ ਪੱਥਰੋਂ ਦਾ ਕੈਪਸ਼ਨ ਪੜ੍ਹ ਕੇ ਖੁਦ ਪੱਥਰ ਹੋ ਗਏ। ਸੋ ਸ਼ਾਇਦ ਮੰਮੀ ਦੀ ਕੁੱਖ ਵਿੱਚ ਨਹੀਂ ਕਸਤੂਰੀ ਮਿਲ ਕਰ ਰਹੀ, ਮੰਮੀ ਦਾ ਡਵਾਈਆਂ ਅੱਖਾਂ ਨਾਲ ਉਸ ਪਲ ਜੋ ਸੋਚ ਰਹੇ ਸੀ, ਉਹ ਸੋਚ ਕੇ ਮੇਰੀ ਚੀਖ ਨਿਕਲ ਗਈ। ਹਾਂ ਇਹ ਚੀਖ ਮੇਰੀ ਹੈ ਮੇਰੇ ਪਿਆਰੇ ਪਾਪਾ। ਤੁਹਾਡੇ ਮੱਥੇ ਦੀਆਂ ਸਿਮਟਾਂ ਚ ਉਕਰੀ ਭਾਰਤ ਮੈਂ ਪੜ ਚੁੱਕੀ ਹਾਂ, ਕੁਣ ਬਾਗ ਤੁਹਾਡੀ ਦੇਹ ਨੂੰ ਖਾਂਦੇ ਬੁਢਾਪੇ ਵਿੱਚ, ਡੰਗੋਰੀ ਦੀ ਅਨਹੋਂ ਦਾ ਅਹਿਸਾਸ ਹੈ ਮੈਨੂੰ। ਅਸੀਂ ਤਾਂ ਯੁਗਾਂ ਤੋਂ ਚਿੜਾਪੀਆਂ ਰੂਹਾਂ ਨਾ ਹੋਈਆਂ ਪਿਆਰੇ ਪਾਪਾ। ਆਟੇ ਦੀਆਂ ਚਿੜੀਆਂ ਤੋਂ ਲੈ ਕੇ ਪੈਰ ਦੀ ਜੁੱਤੀ ਤੱਕ, ਸਾਰੇ ਪਨਾਹ ਮੇਰੇ ਚੇਤੇ ਦੀ ਚੰਗੇਰ 'ਚ ਸਾਂਭੇ ਹਨ। ਹੁਣ ਤੁਸੀਂ ਕੀ ਕਰੋਗੇ ਮੇਰੇ ਸਾਹਾਂ ਦੀ ਤਨ ਤੋੜਨ ਤੋਂ ਬਾਅਦ, ਲਪੇੜ ਕੇ ਕੱਪੜੇ ਵਿੱਚ ਚੋਰੀ ਚੋਰੀ ਕਿਧਰੇ ਸੁੱਟ ਦਿਓਗੇ, ਗਟਰ ਵਿੱਚ ਉਜਾੜ ਵਿੱਚ ਜਾਂ ਕਿਧਰੇ ਹੋਰ। ਮੈਂ ਜੋ ਤੁਹਾਡੇ ਨੰਨ ਦੀ ਚਰਮ ਸੀਮਾ 'ਚ ਉਪਜੀ ਸਾਂ, ਉਸਦੇ ਕੂਲੇ ਕੂਲੇ ਗੋਸ਼ਤ ਨੂੰ ਆਨੰਦ ਨਾਲ ਛਕਣ ਕੇ ਕਾਂ ਕੁੱਤੇ ਗਿਰਜਾ, ਮੈਨੂੰ ਮੌਤ ਦੀ ਗੁੱਟੀ ਦੇਣ ਤੋਂ ਬਾਅਦ ਮੇਰੇ ਜਨਮਦਾਤਾ ਡੂੰਗਾ ਟੋਆ ਪੁੱਟ, ਮੇਰੇ ਨਾਲ ਰੱਖ ਦੇ ਗੁੱਡੀ ਡੋੜੀ ਤੈਨੂੰ, ਮਿੱਟੀ ਨਾਲ ਟੋਆ ਪੂਰਨ ਤੋਂ ਬਾਅਦ ਆਖਣਾ ਗੁੜ ਖਾਵੀ ਪੂਣੀ ਕੱਤੀ, ਆਪਨ ਆਵੀ ਵੀਰੇ ਨੂੰ ਕੱਤੀ। ਤੇ ਮੈਂ ਹੁਣ ਕਦੇ ਵੀ ਨਹੀਂ ਆਵਾਂਗੀ ਬਾਬਾ, ਕਦੇ ਵੀ ਨਹੀਂ। ਮੇਰੀ ਮੌਤ ਤੋਂ ਬਾਅਦ ਫਿਜ਼ਾ 'ਚ ਲਹਿਦੀ ਹੈ ਚੀਖ, ਆ ਮੁਹਾਰੇ ਤੁਰੰਤ ਰੋ ਉੱਠੇਗੀ ਵਿਗਿਆਨ ਦੇ ਮੱਥੇ ਤੇ ਲੱਗਿਆ ਪ੍ਰਸ਼ਨ ਚੀਜ਼, ਤੁਹਾਡੀ ਰੂਹ ਦੇ ਦਰਵਾਜ਼ੇ ਤੇ ਲਟਕ ਜਾਵੇਗਾ। ਜਦ ਤੁਸੀਂ ਸ਼ੀਸ਼ਾ ਦੇਖੋਗੇ ਅਚਾਨਕ ਕਿਧਰੋਂ ਖੂਨ ਦੇ ਚਿੱਟੇ ਤੁਹਾਡੇ ਚਿਹਰੇ ਤੇ ਆ ਪੈ ਕੇ, ਕਟੇਰਾ ਕਿਤੇ ਆ ਕੇ ਤੁਹਾਡੇ ਆਲੇ ਦੁਆਲੇ ਨੂੰ ਆਪਣੀ ਹੋਂਦ ਦਾ ਅਹਿਸਾਸ ਕਰਵਾ ਦੇਗਾ। ਤੁਸੀਂ ਛਟਪਟ ਆਓਗੇ, ਜੀ ਬੜਾ ਚਾਹੋਗੇ, ਪਰ ਤੁਹਾਡੇ ਕੰਨਾਂ ਤੋਂ ਬਿਨਾਂ ਤੁਹਾਡੀ ਜੀ ਕੋਈ ਨਹੀਂ ਸੁਣ ਸਕੇਗਾ ਪਾਪਾ, ਕੋਈ ਨਹੀਂ। ਮੇਰੇ ਕਤਲ ਦੀ ਵਜ੍ਹਾ ਤਾਂ ਦੱਸ ਦਿਓ, ਮੇਰਾ ਕਸੂਰ ਤਾਂ ਮੇਰੇ ਬੱਲੇ ਪਾਓ, ਖਮੋਸ਼ ਕਿਉਂ ਕੁਝ ਨਾ ਬੋਲੋ ਮੂੰਹ ਨਾ ਖੋਲੋ। ਜੇ ਕੁਝ ਵੀ ਨਹੀਂ ਕਰ ਸਕਦੇ, ਸਮੇਲ ਕੇ ਸਾਰੀ ਸੱਤਿਆ ਇੱਕ ਚੀਖ ਹੀ ਪਾ ਦਿਓ ਮੈਂ।